हाँ प्यारे दोस्तों, अज मैं news.com चैनल उत्ते अपनी जिहड़ी चित्रकारी दा जिहड़ा मेरा सफर है उहदी इंटरव्यू वास्ते अज सन्मुख होया। मेरा नाम गुरदीश पन्नू है। मेरी जिहड़ी शुरुआत है उस स्कूल दे, मैनू लगदा कि फोर्थ क्लास तो ही असल शुरू हो गई सी। फोर्थ क्लास दा वो मैनू हमेशा एक जिहड़ा मेरी जिंदगी दा जिहड़ा टर्निंग पॉइंट है, उस मेरा इस तरह कि साढ़े जिहड़े स्कूल दे विच साढ़े अध्यापक होंदे सी, उन्हां दा नाम मास्टर सुरेंद्र सिंह सी। मैं हमेशा उन्हां दी बड़ी रिस्पैक्ट करदा। उन्होंने कुछ साढ़े स्कूल दे विच बड़े मेहनती सी, उन्होंने ना कुछ इस तरह के बोर्ड्स वगैरह बनाने शुरू किए, जिस तरह भगत सिंह जां होर इस तरह दीआं वधिया जिहड़ी उस वेले दी परसनैलिटी सीगीआं, उन्हां नूं उन्होंने जिहड़े खाली पए स्कूल दे वाधू बोर्ड सी उन्हां दे उत्ते उन्होंने चित्रण करना शुरू करता। उस घटना के विचों एक बारी एक बड़ी थोड़ी जी मद घटना भी घटी कि उस स्कूल दे विच एक बोर्ड किसी ने गलती नाल शाम को डैमेज कर दिता, पर मैं बाई चांस उस शाम दो तीन दिन पहला कित मैं स्कूल तो छुट्टी पर सीगा, तो मेरे दिमाग च आया कि वो बोर्ड पूरा हो गया होना, तो मैं शाम को उस स्कूल दे विच वेखण चला गया। अचानक होया कि मैनू उत्थे खड़े ने किसी ने वेख लिया, तो सारा सारा उस बोर्ड का इल्जाम मेरे ते आ गया। उस घटना ने मेरे मन में बड़ा अजीब ढंग नाल एक मोड़ दिता कि मैनू समझ नहीं सी आ रही कि मैं खुद एक आर्टिस्ट बंदा एक किड्डा वड्डा मेरे ते शुरू विच एडा वड्डा इल्जाम लग गया। होया कि मैं बड़े शौक नाल फिर भी मन में अपने नू समझा के एक इस विषय ते एक बहुत ही वधिया स्कैच बुक मैं उदों छेवीं क्लास वास्ते, साढ़े उदों ड्राइंग छेवीं तो शुरू हुंदी सी, ते जदों साढ़े सारिआं नू आम तौर ते उन्हां समयां च जो टीचर सी किसी दी एक बुक लै के ड्राइंग बुक लै के उहदे च कुछ ना कुछ बढ़ा दिंदे सी, उन्होंने की स्कैचबुक का ना ही वेख्या लेकिन मेरी स्कैचबुक लैके वो एक फुल बना दिता। मैं उस फुल दूसरे दिन हूब हूब बना के लै गया। जो मैं फुल बना के लैके गया तो सारी क्लास ने मेरा फुल वेख्या, तो मेरे तो इल्जाम की लग्या कि यह तो फुल कल जो सर ने बनाया से उही फुल तू लैके आया। मेरे लिए एक यह बड़ी वड्डी चैलेंज हो गया कि यह तो मैं उल्टा होर फस गया, अज तो मेरे लिए नवी एक मुसीबत खड़ी हो गई, हूँ सारी क्लास कह रही है कि तू तो काम ही नहीं करके लैके आया। मेरी बड़ी उस दिन का एक अजीब तरह का चमत्कारी दिन सी जदों उन्होंने पहले दिन ही मेरा फुल वेख्या तो मैं वो वेरी गुड लिख दिता। ये जिंदगी का मेरा इस तरह लगा कि मैं अपना एक शायद थोड़ा जहा अपना वो पुराना जो मेरा समा वापरिया एक मैं अपना उसनों साफ किया, अपने जिस तरह कह दो भी एक इल्जाम तो थोड़ी जी मुक्ति महसूस की, पर फिर भी क्योंकि वो चीज़ इस तरह वापरती गई अपने आप इस तरह वापरती गई। उन्होंने अध्यापक साहबान ने मेरा साथ दिता, उन्होंने मैं हर मुकाबले लिए तैयार किया, इतों तक कि उन्होंने समयों के जदों दूरदर्शन अमृतसर तो रिले हों ब्लैक एंड वाइट चलता हों, तो इन जी रिले सिस्टम आ उस वे जलंधर ना होकर अमृतसर हों, जाके मैनू इन्होंने उत्थे एक लैटर दिता कि तेरी असी रिकॉर्डिंग करनी। उस वे मैं 8th क्लास में सी, तो दूरदर्शन की टीम ने मैनू उत्थों लिया के अपने दूरदर्शन के मेरी दो दिन रिकॉर्डिंग की 8th में, जिन्ना समयों के पिंड एक टीवी हुंदा सी, तो मैनू इस तरह लगा कि मैं उस इलाके का उस एरिए का एक तरह जिस तरह हीरो बन गया। समस्या उत्थी फसी हुई सी कि दिमाग च हुंदा सी कि नहीं मेरे ते वो इल्जाम क्यों लग गया, की समस्या आई सी, लेकिन मैनू इदां लग रहा सी कि हुण मैं उस चीज़ नूं होर धो दिता। फिर साढ़े आम तौर पर होंगे कि साढ़े सारिया के बच्चे जो साढ़े बच्चे पढ़ते हैं इन्हों की एक होंगी कि अगों जो असी लोग 10वीं तो बाद सब्जेक्ट लेने होंगे तो आस पास आंढ गुआंढ जिहड़े कि आर्ट में लोग उन्नी तरजीह नहीं देंगे, मैं इन सलाह दी गई कि तुम कमर्स कर लो, मैं फाइन आर्ट्स वाला बंदा, तो मैं कमर्स में इन्होंने भेज दिता। उस मैं अपने मन में सोचता रहा कि यह किसी ढंग जी है ये बोर जी मैं पढ़ाई कर रही है इनू पास तो मैं करना पैना, क्योंकि अज तक मैं कदम फेल तो होया नहीं है, ये भी मैंने एक चैलेंज कि नहीं ये पास करनी है। मैं पास की, मैं अपने फिर अध्यापक नाल सलाह की कि सर मैं अगों हुण अगे नैक्सट की करा, वो मैनू कहिंदे कि तू हुण ना इस तरह कर, तू जो करना सी वो तो कर लिया, तू चंडीगढ़ चला जा, चंडीगढ़ आर्ट कॉलेज आ उत्थे जाके एडमिशन लो। मैं उस अपने आप नू पूरा ध्यान नाल ही सोचा कि नहीं हुण जे दाखला लेना तो आर्ट कॉलेज चंडीगढ़ ही लेना, होर मैं कितें नहीं जाना, मैं सिर्फ चंडीगढ़ अप्लाई किया। फिर साडा शुरू सफर होया प्रोफेसनल जिन्हों कहती है असी प्रोफेसनल आर्ट कॉलेज तो, असल च मेरा सफर शुरू हो जाता कि उत्थे जाके तुसी हुण अपने हुण तुहानू पता लग गया कि हुण मैं आर्टिस्ट ही बनना। मैं हमेशा चाहुंदा सीगा कि मैं जदों पेंटिंग करांगा उस नू इस मुक्ति इनू इन्ना एक मुक्त कर देंगा, इस तरह के उस चो कढ देंगा बाहर जिथे आके ये अपने आप नू खुल के
ਸ਼ੁੱਧ ਪੇਂਟਿੰਗ ਬਣੇ, ਨਾ ਕਿ ਮੈਨੂੰ ਇਸ ਤਰ੍ਹਾਂ ਹੋਵੇ ਕਿ ਇਹ ਪੇਂਟਿੰਗ ਜਿਹੜੀ ਮੈਂ ਬਣਾ ਰਿਹਾ ਇਹ ਮੈਂ ਪਰਸੋਂ ਦੇਣੀ ਆ, ਇਹ ਆਲਰੇਡੀ ਵਿਕੀ ਹੋਈ ਆ, ਬੰਦਾ ਬਾਹਰ ਖੜਾ ਹੋਇਆ ਆ ਕੇ ਮੈਨੂੰ ਕਹੇਗਾ ਕਿ ਨਹੀਂ ਮੈਨੂੰ ਹਰੀ ਜਾਂ ਨੀਲੇ ਰੰਗ ਨਹੀਂ ਚਾਹੀਦੇ, ਮੈਨੂੰ ਇਹ 'ਚ ਰੈੱਡ ਚਾਹੀਦਾ, ਫਿਰ ਮੈਂ ਉਸਦੇ ਕਹਿਣ ਮੁਤਾਬਕ ਲਾਲ ਕਰਾਂਗਾ, ਫਿਰ ਤਰ੍ਹਾਂ ਫਿਰ ਅਸਲ 'ਚ ਨਾ ਉਹ ਚੀਜ਼ ਹੋਰ ਡਿਵੈਲਪ ਹੋਣੀ ਸ਼ੁਰੂ ਹੋ ਜਾਂਦੀ ਆ। ਉਹ ਅਸੀਂ ਪੇਂਟਿੰਗ ਨਹੀਂ ਕਰਦੇ, ਫਿਰ ਅਸੀਂ ਉਹਦੇ ਕਹਿਣ ਦੇ ਮਕਾਨ ਇੱਕ ਮਿਸਤਰੀ ਪੁਣਾ ਕਰਦੇ ਹਾਂ, ਇੱਕ ਮਿਸਤਰੀ ਦੀ ਤਰ੍ਹਾਂ ਉਹਨੂੰ ਜੋ ਚਾਹੁੰਦਾ ਅਸੀਂ ਉਹਦੇ ਮੁਤਾਬਕ ਉਹਦੀ ਕਟਿੰਗ ਕਰਕੇ ਉਹਨੂੰ ਉਸ ਤਰ੍ਹਾਂ ਐਡੀਟਿੰਗ ਕਰਕੇ ਉਹਨੂੰ ਵੇਚ ਦਿੰਦੇ ਹਾਂ। ਇਹ ਪੁਰਾਣੇ ਸਮੇਂ ਦੇ ਵਿੱਚ ਵੀ ਹੁੰਦਾ ਰਿਹਾ। ਇਸ ਪ੍ਰੈਸ਼ਰ 'ਚੋਂ ਮੁਕਤ ਹੋਣ ਵਾਸਤੇ ਚਾਹੇ ਆਰਟਿਸਟ ਹੋਏ ਚਾਹੇ ਕੋਈ ਡਾਇਰੈਕਟਰ ਹੋਏ, ਜਿੰਨੀ ਦੇਰ ਤੱਕ ਉਹਦੀ ਆਰਥਿਕਤਾ ਦੇ ਮੂਹਰੇ ਉਹ ਗੋਡੇ ਨਹੀਂ ਟੇਕ ਦਿੰਦਾ, ਆ ਕੇ ਉਹਦੇ ਮੂਹਰੇ ਝੁੱਕ ਨਹੀਂ ਜਾਂਦਾ, ਉਨੀ ਦੇਰ ਤੱਕ ਉਹਦੇ ਨਾਲ ਉਹ ਇਸ ਤਰ੍ਹਾਂ ਦਾ ਖਿਲਵਾੜ ਹੁੰਦਾ ਰਹੂਗਾ। ਹੁਣ ਵੀ ਜਿਹੜੇ ਬਹੁਤ ਸਾਰੇ ਆਰਟਿਸਟ ਨੇ ਉਹ ਵਿਚਾਰੇ ਇਸ ਚੀਜ਼ 'ਚੋਂ ਨਹੀਂ ਨਿਕਲ ਪਾਏ, ਮੈਂ ਆਪਣੇ ਆਪ ਨੂੰ ਇਸ ਚੀਜ਼ 'ਚੋਂ ਕੱਢ ਲਿਆ। ਪਰਮਾਤਮਾ ਦਾ ਸ਼ੁਕਰ ਆ ਕਿ ਮੈਂ ਮੇਰਾ ਜਿਹੜਾ ਉਪਜੀਵਿਕਾ ਜਿਹੜਾ ਜਿਸ ਤਰ੍ਹਾਂ ਰੋਟੀ ਰੋਟੀ ਆ ਉਹ ਫਾਈਨ ਆਰਟ ਦੀ ਥਾਂ 'ਤੇ ਕਿਸੇ ਹੋਰ ਢੰਗ ਨਾਲ ਚੱਲਦੀ ਪਈ ਆ। ਮੈਂ ਇੱਕ ਉਸ ਨੂੰ ਬਿਜ਼ਨਸ ਦੇ ਤੌਰ 'ਤੇ ਅੱਜ ਕੱਲ੍ਹ ਜਿਹੜਾ ਕਮਰਸ਼ੀਅਲ ਕੀਤਾ ਹੋਇਆ ਉਹ ਆਰਟ ਨਹੀਂ ਆ, ਲੇਕਿਨ ਇਹਦੀ ਹੀ ਇੱਕ ਬ੍ਰਾਂਚ ਹੁੰਦੀ ਆ ਜਿਹਨੂੰ ਅਸੀਂ ਕਹਿੰਦੇ ਹਾਂ ਡਿਜ਼ਾਈਨ ਦੀ ਦੁਨੀਆ। ਫਾਈਨ ਆਰਟ ਦੀ ਦੁਨੀਆ ਦੇ ਵਿੱਚ ਇੱਕ ਡਿਜ਼ਾਈਨ ਦੀ ਦੁਨੀਆ ਹੁੰਦੀ ਆ ਜਿਹਨੂੰ ਅਸੀਂ ਡਿਜ਼ਾਈਨ ਕਰਦੇ ਹਾਂ। ਰਹੀ ਗੱਲ ਜਿਹੜੀ ਫਾਈਨ ਆਰਟ ਦੀ, ਜਿਹੜੀ ਪੇਂਟਿੰਗ ਹੈ, ਅਗਰ ਤੁਸੀਂ ਪੇਂਟਿੰਗ ਨੂੰ ਇੰਜੋਏ ਕਰਨਾ ਜਾਂ ਇਸ ਨੂੰ ਪੂਰਾ ਆਪਣੇ ਆਤਮਾ ਨਾਲ ਆਪਣੇ ਅੰਦਰੋਂ ਪੂਰਾ ਦਿਲੋਂ ਬਣਾਉਣਾ, ਜਿਸ ਤਰ੍ਹਾਂ ਮੈਂ ਹੁਣ ਮਿਊਜ਼ਿਕ ਦੀ ਪੇਂਟਿੰਗ ਬਣਾ ਰਿਹਾ, ਇੱਕ ਮਿਊਜ਼ਿਕ ਵੱਜਦਾ ਸਿੰਪਲ ਅਸੀਂ ਕੰਨਾਂ ਨਾਲ ਸੁਣਦੇ ਹਾਂ, ਲੇਕਿਨ ਕਈ ਐਸੇ ਪਲ ਹੁੰਦੇ ਨੇ ਜਾਂ ਅਸੀਂ ਲੋਕ ਜਿਹੜੇ ਆਰਟਿਸਟ ਲੋਕ ਹੁੰਦੇ ਹਾਂ ਨਾ, ਸਾਡੇ ਅੰਦਰ ਇੱਕ ਪਰਮਾਤਮਾ ਨੇ ਇੱਕ ਅਲੱਗ ਚੀਜ਼ ਸਾਨੂੰ ਦਿੱਤੀ ਆ ਜਿਹਦੇ ਵਿੱਚ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਸਧਾਰਨ ਮਨੁੱਖ ਨੂੰ ਨਹੀਂ ਦਿਸਦੀਆਂ। ਕੁਛ ਐਸੇ ਪਲ ਹੁੰਦੇ ਆ ਜਿਨ੍ਹਾਂ ਨੂੰ ਅਸੀਂ ਕੈਮਰੇ ਨਾਲ ਕੈਚ ਤਾਂ ਕਰ ਲੈਂਦੇ ਹਾਂ, ਲੇਕਿਨ ਕੈਮਰਾ ਉਸ ਵੇਲੇ ਤੱਕ ਕਈ ਵਾਰੀ ਉਸ ਪਲ ਨੂੰ ਮਿਸ ਕਰ ਦਿੰਦਾ। ਲੇਕਿਨ ਫਾਈਨ ਆਰਟਿਸਟ ਇੱਕ ਇਸ ਤਰ੍ਹਾਂ ਦੀ ਉਹਦੇ ਅੰਦਰ ਰਿਕਾਰਡਿੰਗ ਹੁੰਦੀ ਹੈ ਕਿ ਉਹਦੇ ਸਾਹਮਣੇ ਜੋ ਵਾਪਰ ਰਿਹਾ ਉਹਦੀ ਹਾਰਡਿਸ ਦੇ ਵਿੱਚ ਉਹ ਸਾਰਾ ਕੁਛ ਰਿਕਾਰਡ ਹੁੰਦਾ ਰਹਿੰਦਾ, ਉਹਦੀ ਰਿਫਲੈਕਸ਼ਨ, ਜਿਸ ਤਰ੍ਹਾਂ ਮਿਊਜ਼ਿਕ ਵਜਾ ਰਹੇ ਹਾਂ ਉਹਦੀ ਇੱਕ ਮਿਊਜ਼ਿਕ ਵਜਾਉਣ ਵਾਲੇ ਦੀਆਂ ਉਹਦੀਆਂ ਲਾਈਟਸ, ਉਹਦੇ ਅੰਦਰ ਜਿਹੜੇ ਉਸ ਵੇਲੇ ਉੱਠ ਰਹੇ ਉਹਦੇ ਜਜ਼ਬਾਤ ਨੇ, ਉਹਦੇ ਅੱਖਾਂ ਦੇ ਵਿੱਚ ਜੋ ਰੌਸ਼ਨੀ ਆ ਜਾਂ ਉਹਦੇ ਫੇਸ 'ਤੇ ਜੋ ਰਿਫਲੈਕਸ਼ਨ ਆਉਂਦੀਆਂ ਨੇ, ਇਹ ਕਈ ਵਾਰੀ ਤੁਸੀਂ ਕੈਮਰਾ ਵੀ ਨਹੀਂ ਉਹਨੂੰ ਫੜ ਪਾਉਂਦਾ। ਇਸ ਤਰ੍ਹਾਂ ਸਾਡਾ ਜਿਹੜਾ ਫਾਈਨ ਆਰਟ ਆ ਇਹ ਅਸੀਂ ਉਸ ਚੀਜ਼ ਨੂੰ ਵੇਖਦੇ ਹਾਂ, ਵੇਖ ਕੇ ਉਹਨੂੰ ਰਿਫਲੈਕਟ ਕਰਦੇ ਹਾਂ। ਹੁਣ ਮੈਂ ਅੱਜ ਕੱਲ੍ਹ ਫਗਵਾੜੇ ਰਹਿ ਰਿਹਾ, ਫਗਵਾੜਾ ਮੇਰਾ ਰਿਹਾਇਸ਼ ਵੀ ਹੈ, ਇੱਥੇ ਮੇਰਾ ਸਟੂਡੀਓ ਹੈ ਅਤੇ ਇੱਥੇ ਪੇਂਟਿੰਗ ਦਾ ਜਿਹੜਾ ਪੂਰਾ ਜਿਸ ਤਰ੍ਹਾਂ ਵੀ ਕਰਮ ਇੱਕ ਮੇਰਾ ਪੂਰਾ ਖੁੱਲ੍ਹਾ ਮੈਦਾਨ ਇੱਥੇ ਹੈ ਅਤੇ ਮੈਂ ਅੱਜ ਤੁਹਾਨੂੰ ਆਪਣੇ ਬਾਰੇ ਜਿਹੜੀਆਂ ਮੇਰੇ ਲਈ ਪੇਂਟਿੰਗ ਦੇ ਵਿੱਚ ਜੋ ਨਵੀਆਂ ਚੀਜ਼ਾਂ ਮੈਂ ਕੀਤੀਆਂ ਨੇ ਜਾਂ ਹੋਰ ਪੇਂਟਿੰਗ ਕਿਸ ਤਰ੍ਹਾਂ ਕਰੀਦੀ ਆ ਜਾਂ ਜਿਹਨੇ ਮੈਨੂੰ ਕਿਸੇ ਨੇ ਨਵੀਂ ਸ਼ੁਰੂ ਵੀ ਕਰਨੀ ਆ ਉਹ ਕਿਸ ਤਰ੍ਹਾਂ ਕਰ ਸਕਦਾ, ਜਿਸ ਤਰ੍ਹਾਂ ਹੋਬੀ ਕਈ ਬੰਦੇ ਕਰਨਾ ਚਾਹੁੰਦੇ ਆ ਕਿ ਹੋਬੀ ਵਿੱਚ ਅਸੀਂ ਕੁਛ ਬਣਾਈਏ ਕੁਛ ਕਰੀਏ, ਉਹਨਾਂ ਨੂੰ ਵੀ ਮੈਨੂੰ ਲੱਗਦਾ ਕਿ ਅੱਜ ਇੰਟਰਵਿਊ ਕਰਨ ਵਿੱਚ ਮੈਂ ਕੁਛ ਇਸ ਤਰ੍ਹਾਂ ਦੇ ਹਿੰਟ ਜਾਂ ਟਿਪਸ ਦੇਣ ਦੀ ਕੋਸ਼ਿਸ਼ ਕਰਾਂਗਾ। ਪਹਿਲਾਂ ਇੱਕ ਸਿੰਪਲ ਪੈਨਸਲ ਦੇ ਨਾਲ ਤੁਸੀਂ ਸਕੈਚ ਤੋਂ ਸ਼ੁਰੂ ਕਰੋ, ਜਿਸ ਤਰ੍ਹਾਂ ਨੇਚਰ ਦੇ ਹੋਏ ਚਾਹੇ ਤੁਸੀਂ ਫੁੱਲਾਂ ਤੋਂ ਸ਼ੁਰੂ ਕਰ ਲਓ, ਸਾਹਮਣੇ ਵੇਖ ਕੇ ਕਿਤੇ ਵੀ ਤੁਹਾਨੂੰ ਜਦੋਂ ਨਜ਼ਰ ਆਉਂਦਾ ਤੁਸੀਂ ਕਿਤੇ ਗਾਰਡਨ 'ਚ ਬੈਠੇ ਹੋ, ਸਾਨੂੰ ਸ਼ੁਰੂਆਤ ਉਸ ਚੀਜ਼ ਤੋਂ ਕਰੋ ਜੋ ਸਟਿੱਲ ਹੈ, ਜਿਹਨੂੰ ਅਸੀਂ ਸਟਿੱਲ ਲਾਈਫ ਕਹਿੰਦੇ ਹਾਂ। ਉਹਦੇ ਵਿੱਚ ਕੋਸ਼ਿਸ਼ ਇਹ ਕਰੋ ਕਿ ਆਪਣੇ ਹੱਥ ਨੂੰ ਵਾਰ ਵਾਰ ਚੁੱਕੋਗੇ ਜਾਂ ਉਹਨੂੰ ਛੋਟੇ ਛੋਟੇ ਟੁਕੜਿਆਂ 'ਚ ਕਰੋਗੇ, ਇਹਦਾ ਮਤਲਬ ਕਿ ਹਲੇ ਤੁਸੀਂ ਸ਼ੁਰੂਆਤੀ ਦੌਰ 'ਚ ਕੋਈ ਸਮੱਸਿਆ ਨਹੀਂ ਹੈ। ਜਦੋਂ ਤੁਹਾਡਾ ਹੱਥ ਜਿੰਨਾ ਲੰਬੀ ਲਾਈਨ ਤੱਕ ਘੱਟ ਲਾਈਨਾਂ 'ਚ ਤੁਸੀਂ ਡਰਾਇੰਗ ਕਰਨੀ ਸ਼ੁਰੂ ਕਰ ਦਿਓਗੇ, ਤੁਹਾਨੂੰ ਲੱਗੇਗਾ ਕਿ ਹਾਂ ਮੈਂ ਡਰਾਇੰਗ ਨੂੰ ਜਿਹੜਾ ਬਿਲਕੁਲ ਹੌਲੀ ਹੌਲੀ ਸਿੱਧੀ ਇੱਕ ਲਾਈਨ ਦੇ ਨਾਲ ਕੰਪਲੀਟ ਕਰ ਲੈਂਦਾ। ਜਿਸ ਤਰ੍ਹਾਂ ਵਾਰ ਵਾਰ ਤੁਸੀਂ ਰਬ ਕਰਕੇ ਜਾਂ ਰਬ ਉਹਨੂੰ ਪੈਨਸਲ ਨਾਲ ਆਪਣਾ ਰਬ ਕਰਕੇ ਤੁਸੀਂ ਕੰਮ ਕਰਦੇ ਹੋ ਤਾਂ ਉਹਦੇ 'ਚ ਸ਼ੁਰੂਆਤੀ ਦੌਰ 'ਚ ਤਾਂ ਹੁੰਦਾ, ਲੇਕਿਨ ਉਹਨੂੰ ਆਦਤ ਨਾ ਬਣਾਓ। ਜਦੋਂ ਤੁਹਾਨੂੰ ਲੱਗਿਆ ਕਿ ਹਾਂ ਹੁਣ ਮੈਂ ਇੱਕ ਡਰਾਇੰਗ ਨੂੰ ਪਹਿਲਾਂ ਪੂਰੀ ਪੈਨਸਲ ਨੂੰ ਇੱਕ ਜੋ ਡਰਾਇੰਗ ਬਣਾਉਣਾ ਇਹਦਾ ਪ੍ਰਪੋਰਸ਼ਨ ਠੀਕ ਬਣ ਰਿਹਾ, ਪ੍ਰਪੋਰਸ਼ਨ ਵਿੱਚ ਕੀ ਹੋ ਰਿਹਾ ਕਿ ਮੇਰੀ ਜੋ ਮੈਂ ਸਾਹਮਣੇ ਦੇਖ ਰਿਹਾ ਉਹਦੇ ਵਿੱਚ ਹੁੰਦਾ ਕਿ ਅਸੀਂ ਕਿਸੇ ਵੀ ਪੇਂਟਿੰਗ ਨੂੰ ਤਿੰਨ ਹਿੱਸਿਆਂ 'ਚ ਵੰਡਦੇ ਹਾਂ, ਆਮ ਤੌਰ 'ਤੇ ਦੋ ਹਿੱਸੇ ਅਸੀਂ ਉੱਪਰ ਉਹਨੂੰ ਦਿੰਦੇ ਹਾਂ ਜਿਹੜੇ ਜਿੱਥੇ ਅਸੀਂ ਕਹਿ ਸਕਦੇ ਹਾਂ ਜਿਹਦੇ 'ਚ ਅਸੀਂ ਸਕਾਈ ਜਾਂ ਹੋਰ ਮੇਨ ਹੁੰਦਾ, ਜਿਹੜਾ ਤੀਸਰਾ ਹਿੱਸਾ ਥੱਲੇ ਜਿਹੜਾ ਬਚ ਜਾਂਦਾ ਉੱਥੋਂ ਅਸੀਂ ਮੇਨ ਓਬਜੈਕਟ ਅਸਲ 'ਚ ਸ਼ੁਰੂ ਕਰਨਾ ਹੁੰਦਾ। ਕੋਈ ਵੀ ਚਾਹੇ ਬਿਲਡਿੰਗ ਹੈ ਜਿਸ ਤਰ੍ਹਾਂ ਉਹਦੀ ਅਸੀਂ ਨਿੱਥੋਂ ਥੱਲੋਂ ਅਸੀਂ ਸ਼ੁਰੂ ਕਰਦੇ ਹਾਂ ਜਾਂ ਫਲਾਵਰਸ ਹੈ, ਤੁਸੀਂ ਇੱਕ ਹਿੱਸਾ ਥੱਲੇ ਆਪਣਾ ਰੱਖਣ ਦੀ ਕੋਸ਼ਿਸ਼ ਕਰੋ,
ਕਿਉਂਕਿ ਜਦੋਂ ਤੁਸੀਂ ਬਿਲਕੁਲ ਥੱਲੋਂ ਸ਼ੁਰੂ ਕਰ ਦੋਗੇ, ਗਰਾਊਂਡ ਤੋਂ ਸ਼ੁਰੂ ਕਰ ਦੋਗੇ, ਤੁਹਾਡੇ ਕੋਲ ਬਾਈ ਚਾਂਸ ਤੁਹਾਨੂੰ ਥੱਲੇ ਕੁਛ ਕਰਨ ਦੀ ਜ਼ਰੂਰਤ ਪਏਗੀ ਤਾਂ ਤੁਹਾਡੇ ਕੋਲ ਸਪੇਸ ਦੀ ਕਮੀ ਆ ਜਾਏਗੀ। ਤੁਸੀਂ ਤੁਹਾਡਾ ਜਿਹੜਾ ਮੇਨ ਜਿਹੜਾ ਤੁਹਾਡਾ ਜੋ ਤੁਸੀਂ ਬਣਾ ਰਹੇ ਹੋ ਉਹ ਇਸ ਤਰ੍ਹਾਂ ਲੱਗੇਗਾ ਕਿ ਉੱਪਰ ਬਿਲਕੁਲ ਖਾਲੀ ਹੋ ਗਿਆ, ਨੀਚੇ ਚਲਾ ਗਿਆ। ਇਸ ਕਰਕੇ ਕੋਸ਼ਿਸ਼ ਕਰੋ ਕਿ ਪੇਂਟਿੰਗ ਨੂੰ ਹਮੇਸ਼ਾ ਤਿੰਨ ਹਿੱਸਿਆਂ 'ਚ ਵੰਡ ਕੇ ਆਪਣੀ ਸ਼ੀਟ ਨੂੰ, ਉਹਦੇ ਵਿੱਚ ਜਿਹੜਾ ਤੀਸਰਾ ਹਿੱਸਾ ਨੂੰ ਥੱਲੇ ਛੱਡ ਕੇ ਉਸ ਲਾਈਨ ਤੋਂ ਤੁਸੀਂ ਆਪਣਾ ਕੰਮ ਕਰਨਾ, ਜੋ ਵੀ ਕਰਨਾ ਸ਼ੁਰੂ ਕਰਨਾ ਉੱਥੋਂ ਸ਼ੁਰੂ ਕਰ ਦਿਓ, ਅਤੇ ਤੁਸੀਂ ਉਸ ਦੂਸਰੇ ਹਿੱਸੇ ਦੇ ਵਿੱਚ ਆਪਣੇ ਆਪ ਨੂੰ ਕੰਮ ਕਰਦੇ ਜਾਓ। ਤੀਸਰਾ ਉੱਪਰ ਵੀ ਖਾਲੀ ਹੈ, ਥੱਲੇ ਵਾਲੇ ਵੀ ਖਾਲੀ ਹੈ। ਉਸ ਤੋਂ ਬਾਅਦ ਜਿਹੜੀ ਅੱਗੇ ਆ ਜਾਂਦੀ ਹੈ ਰੰਗਾਂ ਦੀ ਸ਼ੁਰੂਆਤ। ਰੰਗਾਂ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਸਾਨੂੰ ਅਸਲ ਵਿੱਚ ਪੈਨਸਲ ਦੇ ਨਾਲ ਸ਼ੇਡਿੰਗ ਦੇ ਵਿੱਚ ਉਹਦੀ ਜਿਹੜੀ ਆ ਸਾਨੂੰ ਉਹਦੀ ਜਿਹੜਾ ਕਹਿ ਸਕਦੇ ਨਾ ਅਸੀਂ ਉਹਨੂੰ ਲਾਈਟ ਐਂਡ ਸ਼ੇਡ ਜਿਹਨੂੰ ਹੁੰਦਾ ਉਹ ਸਾਨੂੰ ਹਮੇਸ਼ਾ ਪਹਿਲਾਂ ਉਸ 'ਤੇ ਪ੍ਰੈਕਟਿਸ ਕਰਨੀ ਚਾਹੀਦੀ ਹੈ। ਪਹਿਲਾਂ ਇਹ ਕੋਸ਼ਿਸ਼ ਕਰੋ ਕਿ ਜਿਹੜੀ ਵਿੱਚ ਤੁਸੀਂ ਚੀਜ਼ ਪਲੈਨਿੰਗ ਕਰਦੇ ਹੋ ਉਹਦੇ ਵਿੱਚ ਲਾਈਟ ਸੋਰਸ ਇੱਕ ਪਾਸਿਓਂ ਹੀ ਪਲੈਨ ਕਰੋ ਕਿ ਦੂਸਰੇ ਪਾਸੇ ਡਾਰਕ ਰੱਖੋ, ਇੱਕ ਪਾਸੇ ਲਾਈਟ ਰੱਖੋ। ਇਸ ਤਰ੍ਹਾਂ ਤੁਸੀਂ ਜਦੋਂ ਕਰੋਗੇ ਤੁਹਾਨੂੰ ਸੌਖਾ ਰਹੇਗਾ ਕਿ ਤੁਹਾਨੂੰ ਪਤਾ ਲੱਗ ਜਾਏਗਾ ਕਿ ਮੇਰੀ ਜਿਹੜਾ ਓਬਜੈਕਟ ਆ ਇੱਧਰੋਂ ਲਾਈਟ ਆ, ਸੱਜੇ ਹੱਥੋਂ ਖੱਬਾ ਪਾਸਾ ਮੇਰਾ ਡਾਰਕ ਆ। ਤਾਂ ਇੱਕ ਤੀਸਰੀ ਲਾਈਟ ਜਿਹੜੀ ਬਣਦੀ ਹੈ, ਫਸਟ ਤਾਂ ਤੁਸੀਂ ਮੇਨ ਲਾਈਟ ਹੋ ਗਈ ਤੁਹਾਡੀ ਇੱਧਰੋਂ ਆ ਰਹੀ ਹੈ ਆਪਣੇ ਰਾਈਟ ਸਾਈਡ ਤੋਂ ਆ ਰਹੀ ਹੈ, ਸੈਕਿੰਡ ਪਾਸੇ ਤੁਸੀਂ ਡਾਰਕ ਕਰ ਰਹੇ ਹੋ, ਇੱਕ ਉਸ ਦੀ ਜੋ ਲਾਈਟ ਤੁਹਾਡੇ ਸਾਹਮਣੇ ਪੈ ਰਹੀ ਹੈ ਸੱਜੇ ਪਾਸੇ ਪੈ ਰਹੀ ਹੈ ਉਹਦੀ ਰਿਫਲੈਕਸ਼ਨ ਸਾਹਮਣੇ ਉਹ ਘੁੰਮ ਕੇ ਰਿਵਰਸ ਤੁਹਾਡੇ ਡਾਰਕ ਵਾਲੇ ਪਾਸੇ ਵੀ ਜਾਏਗੀ। ਜਦੋਂ ਤੁਸੀਂ ਡਾਰਕ ਵਾਲੇ ਪਾਸੇ ਜਾਏਗੀ ਤਾਂ ਤੁਸੀਂ ਮਾਈਨਰ ਜਾਂ ਦੂਜੇ ਪਾਸੇ ਹਲਕਾ ਜਿਹਾ ਉਹਨੂੰ ਲਾਈਟ ਕਰ ਦੇਣਾ, ਉਹਦੇ ਨਾਲ ਤੁਹਾਡੀ ਚੀਜ਼ ਜਿਹੜੀ ਆ ਉਹ ਥ੍ਰੀ ਡਿਮੈਂਸ਼ਨਲੀ ਬਣਨੀ ਸ਼ੁਰੂ ਹੋ ਜਾਏਗੀ। ਜਦੋਂ ਤੁਹਾਡਾ ਥ੍ਰੀ ਡਿਮੈਂਸ਼ਨਲੀ ਤੁਸੀਂ ਉਸ ਚੀਜ਼ ਨੂੰ ਦੇਖ ਕੇ ਤੁਹਾਨੂੰ ਲੱਗੇਗਾ ਹਾਂ ਮੈਂ ਇਹਨੂੰ 3D 2D ਜਿਸ ਤਰ੍ਹਾਂ ਕਹਿੰਦੇ ਹਾਂ ਆਪਾਂ ਉਹਨੂੰ ਕੰਟਰੋਲ ਕਰ ਲਿਆ, ਤੁਹਾਨੂੰ ਲੱਗ ਰਿਹਾ ਕਿ ਮੇਰਾ ਓਬਜੈਕਟ ਅੱਗੇ ਪਿੱਛੇ ਨਜ਼ਰ ਆਉਣਾ ਸ਼ੁਰੂ ਹੋ ਗਿਆ, ਇਹਦੇ 'ਚ ਡੈਪਥ ਕ੍ਰੀਏਟ ਹੋ ਗਈ ਆ, ਫਿਰ ਤੁਹਾਨੂੰ ਅਗਲਾ ਸ਼ੁਰੂਆਤ ਹੁੰਦੀ ਆ ਰੰਗਾਂ ਦੀ। ਰੰਗਾਂ ਦੀ ਚੋਣ ਕਰਨ ਵੇਲੇ ਵੀ ਜਦੋਂ ਕਿਸੇ ਆਰਟਿਸਟ ਨੇ ਰੰਗ ਦੀ ਚੋਣ ਕਰਨੀ ਆ ਉਹ ਆਪਣੇ ਆਪ ਨੂੰ ਇੱਦਾਂ ਨਾ ਕਰੇ ਕਿ ਉਹ ਸਾਰੇ ਰੰਗ ਖੋਲ੍ਹ ਕੇ ਆਪਣੇ ਸ਼ੀਸ਼ੀਆਂ ਬੈਠ ਜਾਏ। ਉਸ ਵੇਲੇ ਵੀ ਤੁਸੀਂ ਕੋਸ਼ਿਸ਼ ਕਰੋ 2-3-4 ਸ਼ੁਰੂਆਤੀ ਕਲਰ ਜਿਹੜੇ ਹੁੰਦੇ ਆ ਉਹ ਤੁਸੀਂ ਲੈ ਲਓ। ਕਲਰ ਦੀ ਤੁਹਾਨੂੰ ਇੰਨੀ ਸਮਝ ਹੋਣੀ ਚਾਹੀਦੀ ਹੈ ਕਿ ਜਿਹੜਾ ਮੈਂ ਰੰਗ ਬਣਾ ਰਿਹਾ ਵਰਤ ਰਿਹਾ ਉਹ ਆਪਣੇ ਆਪ 'ਚ ਉਸ ਦੀ ਲਾਈਟ ਟੋਨ ਕਿਹੜੀ ਹੈ। ਆਮ ਤੌਰ 'ਤੇ ਲੋਕ ਕੀ ਕਰਦੇ ਆ, ਗਲਤੀ ਕਿੱਥੇ ਕਰਦੇ ਆ ਕਿ ਜਦੋਂ ਤੁਸੀਂ ਕੋਈ ਇੱਕ ਰੰਗ ਵਰਤਦੇ ਹੋ ਤਾਂ ਉਸ ਦੇ ਨਾਲ ਤੁਸੀਂ ਕੋਈ ਦੂਸਰਾ ਰੰਗ ਇਸ ਤਰ੍ਹਾਂ ਲਗਾ ਦਿੰਦੇ ਹੋ, ਉਹਦੇ ਲਾਈਟ ਵਾਲੇ ਪਾਸੇ ਇਸ ਤਰ੍ਹਾਂ ਰੰਗ ਵਰਤ ਲੈਂਦੇ ਹੋ ਜਿਹੜਾ ਕਿ ਦੋਨਾਂ ਨੂੰ ਆਪਸ ਵਿੱਚ ਮਿਲ ਕੇ ਮਿਕਸ ਕਰਨ ਤੋਂ ਬਾਅਦ ਵਿੱਚ ਤੀਸਰਾ ਰੰਗ ਬਣ ਜਾਂਦਾ ਜਿਹਨੂੰ ਅਸੀਂ ਕਹਿ ਸਕਦੇ ਹਾਂ ਮੈਲਾ ਰੰਗ। ਪੇਂਟਿੰਗ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇਹਨਾਂ ਦਿਮਾਗ ਵਿੱਚ ਆਪਣੇ ਜ਼ਰੂਰ ਪਾ ਲੈਣਾ ਚਾਹੀਦਾ ਕਿ ਮੈਂ ਇਹ ਕੰਮ ਕਰਨ ਵੇਲੇ ਮੈਂ ਜਿਹੜੇ ਰੰਗ ਚੋਣ ਕਰਕੇ ਬੈਠਾ ਹੋਇਆਂ ਇਹ ਰੰਗਾਂ ਦਾ ਆਪਸ ਵਿੱਚ ਰਿਸ਼ਤਾ ਕੀ ਆ। ਸਭ ਤੋਂ ਜ਼ਰੂਰੀ ਜਿਹੜਾ ਮੇਨ ਸਬਜੈਕਟ ਜਿੱਥੇ ਆਮ ਤੌਰ 'ਤੇ ਅਸੀਂ ਲੋਕ ਮਾਰ ਖਾਂਦੇ ਹਾਂ ਉਹ ਇੱਥੋਂ ਹੀ ਖਾਂਦੇ ਹਾਂ ਕਿ ਰੰਗਾਂ ਦੀ ਸਾਨੂੰ ਸਮਝ ਨਹੀਂ ਹੁੰਦੀ ਅਸਲ 'ਚ। ਉਸ ਤੋਂ ਬਾਅਦ ਆ ਜਾਂਦਾ ਕਿ ਤੁਸੀਂ ਜਦੋਂ ਪੇਂਟਿੰਗ ਨੂੰ ਸ਼ੁਰੂਆਤ ਕਰਨੀ ਆ ਉਸੇ ਤਰ੍ਹਾਂ ਹੀ ਆ, ਡਰਾਇੰਗ ਕਰੋ। ਡਰਾਇੰਗ ਕਰਕੇ ਜਿਹੜਾ ਤੁਸੀਂ ਕੈਨਵਸ 'ਤੇ ਕਰਨਾ ਚਾਹੁੰਦੇ ਹੋ ਕੈਨਵਸ ਦੇ ਉੱਤੇ ਤੁਸੀਂ ਆਪਣਾ ਇੱਕ ਬੇਸ ਰੰਗ ਜਿਹੜਾ ਤੁਹਾਡਾ ਮੇਨ ਹੁੰਦਾ, ਤੁਸੀਂ ਕੋਈ ਕਲਰ ਸਕੀਮ ਲੈਣੀ ਆ ਉਹਦਾ ਕੋਈ ਬੇਸ ਕਲਰ ਲਗਾਓਗੇ, ਬੇਸ ਲਗਾ ਕੇ ਤੋਂ ਬਾਅਦ 'ਚ ਫਿਰ ਤੁਸੀਂ ਉਹ ਤੋਂ ਬਾਅਦ ਉਹਦੀ ਹਲਕੀ ਹਲਕੀ ਡਰਾਇੰਗ ਨੂੰ ਡਾਰਕ ਟੂ ਲਾਈਟ ਵਾਲੇ ਪਾਸੇ ਨੂੰ ਜਾਓਗੇ। ਪਹਿਲਾਂ ਡਾਰਕ ਰੰਗਾਂ 'ਚ ਕੰਮ ਕਰਦੇ ਜਾਓਗੇ, ਫਿਰ ਹੋਰ ਲਾਈਟ ਹੋ ਜਾਏਗਾ, ਫਿਰ ਹੋਰ ਲਾਈਟ ਹੋ ਜਾਏਗਾ, ਫਿਰ ਹੋਰ ਹੋ ਜਾਏਗਾ। ਜਦੋਂ ਕਿ ਵਾਟਰ ਕਲਰ 'ਚ ਇਹਦੇ ਬਿਲਕੁਲ ਉਲਟ ਹੈ। ਵਾਟਰ ਕਲਰ ਦੇ ਵਿੱਚ ਅਗਰ ਤੁਸੀਂ ਪਹਿਲਾਂ ਡਾਰਕ ਲਗਾ ਲਿਆ ਉਹਦੇ 'ਤੇ ਲਾਈਟ ਨਹੀਂ ਲੱਗਣਾ ਕਿਉਂਕਿ ਉਹ ਟ੍ਰਾਂਸਪੇਰੈਂਟ ਕਲਰ ਹੁੰਦੇ ਆ। ਉਹਦੇ ਵਿੱਚ ਹਮੇਸ਼ਾ ਵਾਈਟ ਕਾਗਜ਼ ਨੂੰ ਲਾਇਆ ਜਾਂਦਾ, ਵਾਈਟ ਤੋਂ ਬਾਅਦ 'ਚ ਫਿਰ ਤੁਸੀਂ ਹਲਕੇ ਹਲਕੇ ਲਾਈਟ ਜਾਂਦੇ ਹੋ, ਫਿਰ ਸੈਕਿੰਡ ਟੋਨ ਜਿਹੜੀਆਂ ਉਸ ਤੋਂ ਡਾਰਕ ਹੁੰਦੀਆਂ ਨੇ, ਫਿਰ ਉਸ ਤੋਂ ਡਾਰਕ ਹੁੰਦੀਆਂ, ਫਿਰ ਉਸ ਤੋਂ ਡਾਰਕ ਹੁੰਦੀਆਂ, ਫਿਰ ਸਭ ਤੋਂ ਲਾਸਟ ਜਾ ਕੇ ਤੁਸੀਂ ਕਾਲਾ ਰੰਗ ਲਗਾਉਂਦੇ ਹੋ ਜੇ ਜ਼ਰੂਰਤ ਪਏ। ਜਦੋਂ ਕਿ ਓਇਲ ਦੇ ਵਿੱਚ ਜਾਂ ਅਕ੍ਰੈਲਿਕ ਦੇ ਵਿੱਚ ਇਹਦੇ ਦੂਸਰੇ ਪਾਸੇ ਆ। ਕਲਰ ਦੀ ਇੱਕ ਆਪਣੀ ਹਰੇਕ ਰੰਗ ਦੀ ਆਪਣੀ ਇੱਕ ਨੇਚਰ ਹੁੰਦੀ ਆ, ਸੁਭਾਅ ਹੁੰਦਾ। ਪਾਣੀ ਰੰਗਾਂ ਦਾ ਆਪਣਾ ਸੁਭਾਅ ਹੁੰਦਾ, ਵਾਟਰ ਦਾ ਜਾਂ ਓਇਲ ਦਾ ਆਪਣਾ ਇੱਕ ਨੇਚਰ ਹੁੰਦਾ ਅਤੇ ਅਕ੍ਰੈਲਿਕ ਦਾ ਆਪਣਾ ਸੁਭਾਅ ਹੁੰਦਾ। ਸਾਰਿਆਂ ਦੇ ਅਲੱਗ ਅਲੱਗ ਨੇਚਰ ਹੁੰਦੇ ਆ, ਉਹਦੇ ਅਕੋਰਡਿੰਗ ਉਹਨਾਂ ਨੂੰ ਉਹਨਾਂ ਦੇ ਸੁਭਾਅ ਨੂੰ ਸਮਝੋ। ਜਿਸ ਤਰ੍ਹਾਂ ਅਕ੍ਰੈਲਿਕ ਜਲਦੀ ਸੁੱਕਦਾ, ਓਇਲ ਕਲਰ ਲੇਟ ਸੁੱਕਦਾ, ਵਾਟਰ ਕਲਰ ਸੁੱਕਦਾ ਲੇਕਿਨ ਉਹਦੇ 'ਚ ਕੀ ਆ ਕਿ ਤੁਸੀਂ ਗਿੱਲੇ ਗਿੱਲੇ 'ਚ ਕੰਮ ਕਰਨਾ ਹੁੰਦਾ, ਤੁਹਾਨੂੰ ਉਹਦੀ ਸਪੀਡ ਦੇ ਅਨੁਸਾਰ ਕੰਮ ਕਰਨਾ ਪਏਗਾ। ਇਹ ਅਗਲੀਆਂ ਜਿੱਦਾਂ ਕਹੋ ਜਿਸ ਤਰ੍ਹਾਂ ਜਦੋਂ ਤੁਸੀਂ ਜਿਉਂ ਜਿਉਂ ਪ੍ਰੋਫੈਸ਼ਨ ਹੁੰਦੇ ਜਾਂਦੇ ਹੋ ਤੁਹਾਨੂੰ ਇਹ ਚੀਜ਼ਾਂ ਹੌਲੀ ਹੌਲੀ ਇਹਨਾਂ ਵੱਲ ਵੀ ਇੱਕ ਇਹ ਧਿਆਨ ਦੇਣ ਦੀ ਜ਼ਰੂਰਤ ਹੈ। ਤੁਹਾਨੂੰ ਤਾਂ ਪੇਂਟਿੰਗ ਲਈ ਕੈਨਵਸ ਚਾਹੀਦਾ ਅਤੇ ਕੁਛ ਰੰਗ ਚਾਹੀਦੇ ਆ, ਪਰ ਜਿੱਦਾਂ ਅੱਜ ਕੱਲ੍ਹ ਕਹਿੰਦੇ ਆ ਕਿ ਹਰ ਇੱਕ ਚੀਜ਼ ਦੇ ਵਿੱਚ ਟੈਕਨੋਲੋਜੀ ਕਿਸੇ ਨਾ ਕਿਸੇ ਤਰੀਕੇ ਨਾਲ ਵਰਤੋਂ ਹੁੰਦੀ ਹੈ, ਤੁਹਾਡੀ ਪੇਂਟਿੰਗ ਦੇ ਵਿੱਚ ਕੰਮ ਆਉਂਦਾ ਟੈਕਨੋਲੋਜੀ ਦਾ? ਹਾਂ, ਪੇਂਟਿੰਗ ਦੇ ਵਿੱਚ ਦੇਖੋ ਜਿੱਦਾਂ ਤੁਸੀਂ ਉਹਨੂੰ ਟੈਕਨੋਲੋਜੀ ਨੂੰ ਜਾਣਦੇ ਹੋ, ਜਿਸ ਤਰ੍ਹਾਂ ਅੱਜ ਕੱਲ੍ਹ ਮੈਂ ਵੀ ਕੰਪਿਊਟਰ ਹੈ ਕੋਈ ਪੇਂਟਿੰਗ ਅਸੀਂ ਕਰਦੇ ਹਾਂ, ਕਈ ਵਾਰ ਹੁੰਦਾ ਕਿ ਤੁਹਾਨੂੰ ਪੇਂਟਿੰਗ ਕਰਦੇ ਕਰਦੇ ਲੱਗਦਾ ਕਿ ਮੈਂ ਇਹਦੀ ਬੈਕਗਰਾਊਂਡ ਨੂੰ ਬਦਲ ਕੇ ਦੇਖਾਂ,
ਤੇ ਤੁਹਾਨੂੰ ਕਈ ਵਾਰੀ ਇਸ ਤਰ੍ਹਾਂ ਦੇ ਟਾਈਮ ਆ ਜਾਂਦਾ ਕਿ ਤੁਸੀਂ ਉਹਦਾ ਕੁਛ ਐਸਾ ਚੇਂਜ ਕਰਕੇ ਦੇਖਣਾ ਚਾਹੁੰਦੇ ਹੋ ਵੀ ਸ਼ਾਇਦ ਸ਼ਾਇਦ ਵਧੀਆ ਹੋ ਜਾਏ, ਤਾਂ ਤੁਸੀਂ ਉਹਦੀ ਫੋਟੋਗ੍ਰਾਫ ਲੈ ਕੇ ਆਪਣੇ ਕੰਪਿਊਟਰ ਨਾਲ ਉਹਦੇ ਪਿਛਲੇ ਰੰਗ ਚੇਂਜ ਕਰ ਸਕਦੇ ਹੋ, ਤੁਸੀਂ ਉਹ 'ਚ ਬਹੁਤ ਕੁਛ ਇਸ ਤਰ੍ਹਾਂ ਕਰਕੇ ਦੇਖ ਸਕਦੇ ਹੋ ਜਿਹੜਾ ਕਿ ਤੁਸੀਂ ਕੈਨਵਸ 'ਤੇ ਪ੍ਰੈਕਟੀਕਲੀ ਕਰਕੇ ਵੇਖੋਗੇ ਉਹ ਤੁਹਾਨੂੰ ਕੰਪਿਊਟਰ 'ਤੇ ਤੁਸੀਂ ਬਿਨਾਂ ਕੋਈ ਚੀਜ਼ ਨੂੰ ਗਵਾਇਆ, ਬਿਨਾਂ ਰੰਗ ਗਵਾਇਆ, ਬਿਨਾਂ ਕੋਈ ਮਟੀਰੀਅਲ ਡਿਸਟਰੋਏ ਕੀਤਿਆਂ ਤੁਸੀਂ ਆਪਣਾ ਉਹ ਮਸਲਾ ਹੱਲ ਕਰ ਸਕਦੇ ਹੋ। ਟੈਕਨੋਲੋਜੀ ਦਾ ਮੈਨੂੰ ਤਾਂ ਕਾਫੀ ਫਾਇਦਾ ਹੁੰਦਾ ਤੇ ਇੱਕ ਵਾਰ ਤੁਸੀਂ ਆਪਣੀ ਪੇਂਟਿੰਗਸ ਬਣਾ ਲਈ ਆ, ਉਸ ਤੋਂ ਬਾਅਦ ਇੱਕ ਮੁੱਦਾ ਆਉਂਦਾ ਉਹਨਾਂ ਪੇਂਟਿੰਗਸ ਨੂੰ ਪ੍ਰੀਜ਼ਰਵ ਕਰਕੇ ਰੱਖਣ ਦਾ, ਜਿੱਦਾਂ ਅਸੀਂ ਕਹਿੰਦੇ ਹਾਂ ਕਿ ਤੁਸੀਂ ਪੇਂਟਿੰਗ ਦੀਵਾਰ 'ਤੇ ਲਗਾ ਤੀ ਅਤੇ ਉਹਨਾਂ 'ਚ ਪਾਣੀ ਦਾ ਰਿਐਕਸ਼ਨ ਹੁੰਦਾ ਵੈ, ਅਸੀਂ ਇਨਸਾਨ ਖੜੇ ਹੋ ਕੇ ਸਾਹ ਲੈਂਦੇ ਪਏ ਹਾਂ, ਸਾਡੀ ਬ੍ਰੈਥ ਉਸ ਕਾਗਜ਼ ਨਾਲ ਰਿਐਕਟ ਕਰਦੀ ਹੈ, ਫਿਰ ਉਹ ਚੀਜ਼ ਦਾ ਕੀ ਤਰੀਕਾ ਹੁੰਦਾ ਪ੍ਰੀਜ਼ਰਵ ਕਰਕੇ ਰੱਖਣ ਦਾ? ਦੇਖੋ, ਜਿਹੜੇ ਤਾਂ ਖਾਸ ਤੌਰ 'ਤੇ ਅੱਜ ਕੱਲ੍ਹ ਓਇਲ ਜਾਂ ਅਕ੍ਰੈਲਿਕ ਕਲਰ ਨੇ, ਇਹ ਤਾਂ ਤੁਸੀਂ ਕਰਦੇ ਹੋ ਕੈਨਵਸ ਉੱਤੇ ਕੱਪੜੇ ਦੇ ਉੱਪਰ। ਕੱਪੜੇ ਦੇ ਵਿੱਚ ਇੱਕ ਖਾਸੀਅਤ ਕੀ ਹੁੰਦੀ ਆ ਕਿ ਉਹ ਬੈਕ ਸਾਈਡ ਤੋਂ ਉਹਨੂੰ ਜਿਹੜੀ ਏਅਰ ਆ ਉਹ ਮਿਲਦੀ ਰਹਿੰਦੀ ਆ, ਜਾਂ ਕੱਪੜਾ ਹਮੇਸ਼ਾ ਮੌਸਮ ਦੇ ਮੁਤਾਬਿਕ ਕਦੇ ਬਹੁਤਾ ਫੈਲਦਾ ਨਹੀਂ ਆ ਅਤੇ ਨਾ ਸੁੰਗੜਦਾ। ਕੈਨਵਸ ਦਾ ਖਾਸੀਅਤ ਇਹ ਹੁੰਦੀ ਹੈ ਕਿ ਉਹਦੇ 'ਤੇ ਨਾ ਕੋਈ ਇਸ ਤਰ੍ਹਾਂ ਦਾ ਮੌਸਮ ਦਾ ਅਸਰ ਹੁੰਦਾ, ਅਤੇ ਅੱਜ ਕੱਲ੍ਹ ਕੈਨਵਸ ਵੀ ਬੜੇ ਅੱਛੇ ਆ ਚੁੱਕੇ ਆ ਜਿਹਦੇ 'ਚ ਜਿਸ ਤਰ੍ਹਾਂ ਕੋਈ ਕੀੜਾ ਵਗੈਰਾ ਜਾਂ ਹੋਰ ਇਸ ਤਰ੍ਹਾਂ ਚੀਜ਼ ਨਹੀਂ ਲੱਗਦੀ, ਅਤੇ ਜਿਹੜੇ ਰੰਗ ਨੇ ਇਹ ਸਾਰੇ ਵਾਸ਼ੇਬਲ ਹੁੰਦੇ ਆ, ਇਹਨਾਂ ਨੂੰ ਪਾਣੀ ਦਾ ਇੰਨੀ ਛੇਤੀ ਅਸਰ ਨਹੀਂ ਹੁੰਦਾ। ਪਰ ਫਿਰ ਵੀ ਤੁਸੀਂ ਅਗਰ ਬਿਲਕੁਲ ਹੀ ਲਾਪਰਵਾਹੀ ਕਰੋਗੇ, ਬਿਲਕੁਲ ਐਸੀ ਜਗ੍ਹਾ 'ਤੇ ਤੁਸੀਂ ਪੇਂਟਿੰਗ ਲਗਾ ਦਿਓਗੇ ਜਿੱਥੇ ਉਹ ਇੰਨਾ ਕੁ ਜ਼ਿਆਦਾ ਸਿਲਨ ਜੀ ਹੈ, ਫਿਰ ਉਹ ਜ਼ਰੂਰ ਖਰਾਬ ਹੋ ਸਕਦੀ ਹੈ। ਇਹ ਤਾਂ ਫਿਰ ਤੁਹਾਡੇ ਲਗਾਉਣ ਵਾਲੇ 'ਤੇ ਵੀ ਡਿਪੈਂਡ ਕਰਦਾ ਕਿ ਉਹ ਕਿੱਥੇ ਉਹਨੂੰ ਡਿਸਪਲੇ ਕਰ ਰਹੇ ਆ, ਵਰਨਾ ਉਸ ਤਰ੍ਹਾਂ ਨੋਰਮਲ ਟੈਂਪਰੇਚਰ ਵੱਧ ਘੱਟ ਦੇ ਵਿੱਚ ਉਹਨੂੰ ਇੰਨੀ ਛੇਤੀ ਕੁਛ ਹੁੰਦਾ ਨਹੀਂ ਹੈ। ਸਿਰਫ ਜੇ ਕੋਈ ਨੁਕਸਾਨ ਹੁੰਦਾ ਉਹ ਹੈ ਵਾਟਰ ਕਲਰ ਵਾਲੀਆਂ ਪੇਂਟਿੰਗ ਦਾ, ਕਿਉਂਕਿ ਉਹ ਹੁੰਦਾ ਕਾਗਜ਼ ਦੇ ਉੱਪਰ। ਕਾਗਜ਼ ਦੀ ਆਪਣੀ ਜਿਹੜੀ ਲਾਈਫ ਆ, ਉਹ ਜੇ ਅਸੀਂ ਦੇਖੀਏ ਕਿਸੇ ਵੀ ਵਾਟਰ ਕਲਰ ਕੀਤੀ ਪੇਂਟਿੰਗ ਦੀ, 100-150 ਸਾਲ 200 ਸਾਲ ਤੱਕ ਉਹ ਸੰਭਾਲਿਆ ਜਾ ਸਕਦਾ। ਇਸ ਤੋਂ ਬਾਅਦ ਫਿਰ ਉਹ ਟੁੱਟਣਾ ਸ਼ੁਰੂ ਹੋ ਜਾਂਦਾ। ਉਹਨੂੰ ਸੰਭਾਲਣ ਵਾਸਤੇ ਫਿਰ ਜਿਹੜੇ ਅੱਜ ਕੱਲ੍ਹ ਜਿਹੜੇ ਮਿਊਜ਼ੀਅਮ ਵਾਲੇ ਆ, ਜਿਹੜੇ ਹੋਰ ਨੇ, ਉਹਨਾਂ ਕੋਲ ਬੜੇ ਕੈਮੀਕਲ ਇਸ ਤਰ੍ਹਾਂ ਦੇ ਨੇ ਜਿਹੜੇ ਉਹਦੇ 'ਤੇ ਉਹਨੂੰ ਉਹਦੀ ਲੇਅਰ ਲਗਾ ਕੇ ਉਹਨੂੰ ਇਨਵਾਇਰਮੈਂਟ ਨੂੰ ਜਿਹੜਾ ਰਿਐਕਸ਼ਨ ਹੁੰਦਾ ਉਹਨਾਂ ਨੂੰ ਬਚਾ ਲੈਂਦੇ ਆ ਉਹ। ਜਿਸ ਤਰ੍ਹਾਂ ਅੱਜ ਕੱਲ੍ਹ ਲੈਕਰ ਵਗੈਰਾ ਕਰਦੇ ਆ, ਉੱਥੇ ਲੈਕਰਸ ਮਿਲ ਜਾਂਦੇ ਆ, ਜਿਸ ਤਰ੍ਹਾਂ ਪਹਿਲਾਂ ਆਪਣੇ ਸਮੇਂ 'ਚ ਵਾਰਨਿਸ਼ ਹੁੰਦੀ ਸੀ, ਉਹਦਾ ਹੁਣ ਸੁਧਰੇ ਰੂਪ ਨੇ ਇਹ। ਉਹ ਤੁਸੀਂ ਕਰੋਗੇ ਤਾਂ ਕਿਸੇ ਵੀ ਪੇਂਟਿੰਗ ਨੂੰ ਤੁਸੀਂ ਬਚਾ ਸਕਦੇ ਹੋ, ਕੋਈ ਐਸੀ ਪ੍ਰੋਬਲਮ ਨਹੀਂ ਹੈ। ਤੇ ਜਿਹੜੀਆਂ ਪੇਂਟਿੰਗ ਤੁਸੀਂ ਬਣਾਉਂਦੇ ਹੋ ਉਹਨਾਂ ਦਾ ਸੇਲ ਕਰਨ ਦਾ ਕੀ ਜ਼ਰੀਆ ਹੈ ਤੁਹਾਡੇ ਕੋਲ? ਦੇਖੋ, ਸੇਲ ਕਰਨ ਦੇ ਲਈ ਅਗਰ ਤੁਸੀਂ ਸੇਲ ਦੇ ਬੂਟ ਰਾਹੀਂ ਕੰਮ ਕਰਦੇ ਹੋ, ਅਤੇ ਉਹਦੇ ਲਈ ਅੱਜ ਕੱਲ੍ਹ ਜ਼ਰੀਆ ਵੈਸੇ ਤਾਂ ਬਹੁਤ ਵੱਡਾ ਵਿਸ਼ਾਲ ਤੁਹਾਡੀ ਟੈਕਨੋਲੋਜੀ ਕੰਮ ਆਉਂਦੀ ਹੈ। ਦੂਸਰਾ, ਤੁਸੀਂ ਜਿਹੜੀ ਆ ਤੁਹਾਡੀ ਗੈਲਰੀਜ਼ ਆ ਉਹਨਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਮੇਰੀਆਂ ਜਿਸ ਤਰ੍ਹਾਂ ਬਹੁਤ ਸਾਰੀਆਂ ਪੇਂਟਿੰਗਾਂ ਮੈਂ ਗੈਲਰੀਆਂ ਨਾਲ ਡਾਇਰੈਕਟ ਸੰਪਰਕ ਨੇ ਮੇਰੇ ਕੀਤੇ ਹੋਏ, ਉਹਨਾਂ ਨੂੰ ਜਿਸ ਤਰ੍ਹਾਂ ਕਿਸੇ ਨੂੰ 10-15 ਕਿਸੇ ਨੂੰ 20 ਉਹਨਾਂ ਨੂੰ ਅਲੱਗ ਅਲੱਗ ਗੈਲਰੀਜ਼ ਨੂੰ ਅਲੱਗ ਅਲੱਗ ਕੰਮ ਮੈਂ ਦੇ ਦਿੰਦਾ, ਜਿਹਦੇ ਅੰਦਰ ਉਹਨਾਂ ਨੂੰ ਸੇਲ ਕਿੱਦਾਂ ਕਰਨਾ ਕਿੱਦਾਂ ਨਹੀਂ ਕਰਨਾ, ਕਿਉਂਕਿ ਆਰਟਿਸਟ ਸਿੱਧੇ ਤੌਰ 'ਤੇ ਪੇਂਟਿੰਗ ਵੇਚਦਾ ਜਾਏਗਾ ਤਾਂ ਉਹਨੂੰ ਲੱਗਦਾ ਮੈਨੂੰ ਇੱਦਾਂ ਲੱਗਦਾ ਕਿ ਮੇਰਾ ਸਮਾਂ ਵੇਸਟ ਹੋ ਰਿਹਾ, ਮੈਂ ਉਸ ਤਰ੍ਹਾਂ ਨਹੀਂ ਕਰ ਪਾਵਾਂਗਾ, ਇਸ ਦੀ ਬਜਾਏ ਮੈਂ ਇੱਕ ਅੱਛੀ ਪੇਂਟਿੰਗ ਕਰਾਂਗਾ। ਜਿਹੜਾ ਕੰਮ ਹੁੰਦਾ ਸੇਲ ਕਰਨਾ, ਵੇਚਣਾ, ਜਿਹਨਾਂ ਦਾ ਕੰਮ ਆ ਉਹ ਗੈਲਰੀਜ਼ ਦਾ ਕੰਮ ਆ। ਤੇ ਐਗਜ਼ੀਬਿਸ਼ਨ ਦੇ ਤੌਰ 'ਤੇ ਤੁਹਾਡੀਆਂ ਅੰਤਰਰਾਸ਼ਟਰੀ ਪੱਧਰ 'ਤੇ ਵੀ ਐਗਜ਼ੀਬਿਸ਼ਨਸ ਲੱਗੀਆਂ ਨੇ? ਮੈਂ ਹੁਣ ਪਹਿਲਾਂ ਦੇਖੋ ਜਦੋਂ ਨਾ ਅਸੀਂ ਅੱਜ ਤੋਂ ਕਰੋ ਕੁਛ ਸਾਲ ਪਹਿਲਾਂ ਤਾਂ ਮੈਂ ਐਗਜ਼ੀਬਿਸ਼ਨ ਬਹੁਤ ਜ਼ਿਆਦਾ ਲਗਾਉਂਦਾ ਰਿਹਾ, ਚਾਹੇ ਉਹ ਮੈਨੂੰ ਕਿਸੇ ਲੈਵਲ 'ਤੇ ਵੀ ਹੋਵੇ, ਨੈਸ਼ਨਲ ਹੋਵੇ, ਇੰਟਰਨੈਸ਼ਨਲ ਹੋਵੇ। ਲੇਕਿਨ ਅੱਜ ਕੱਲ੍ਹ ਜਿਹੜਾ ਮੇਰਾ ਹੁਣ ਦੌਰ ਚੱਲ ਰਿਹਾ ਇਹਦੇ ਵਿੱਚ ਮੈਂ ਜ਼ਿਆਦਾ ਆਪਣੇ ਆਪ ਨੂੰ ਕੰਮ 'ਤੇ ਫੋਕਸ ਕੀਤਾ ਹੋਇਆ ਕਿ ਮੈਂ ਸਿਰਫ ਪੇਂਟਿੰਗ ਕਰਾਂ, ਕਿਉਂਕਿ ਐਗਜ਼ੀਬਿਸ਼ਨ ਲਗਾਉਣਾ ਨਾਲੋਂ ਹੁਣ ਮੈਨੂੰ ਲੱਗਦਾ ਕਿ ਜਿਹੜਾ ਕੰਮ ਉਹ ਗੈਲਰੀਜ਼ ਕਰ ਰਹੀਆਂ ਨੇ ਉਹ ਵੀ ਮੇਰਾ ਇੱਕ ਤਰ੍ਹਾਂ ਐਗਜ਼ੀਬਿਸ਼ਨ ਹੀ ਲੱਗ ਰਹੀ ਆ। ਉਹਦੇ ਵਿੱਚ ਮੈਨੂੰ ਜਾ ਕੇ ਫਿਜ਼ੀਕਲੀ ਆਪ ਜਾ ਕੇ ਟਾਈਮ ਨਹੀਂ ਦੇਣਾ ਪੈਂਦਾ, ਮੇਰਾ ਸਮਾਂ ਜਿਹੜਾ ਬਚ ਰਿਹਾ। ਅਸਲ 'ਚ ਸਮਾਂ ਹੀ ਸਭ ਤੋਂ ਵੱਧ ਕੀਮਤੀ ਹੁੰਦਾ, ਮੈਨੂੰ ਜੋ ਸਮਝ ਹੈ ਕਿ ਸਮਾਂ ਵੱਧ ਤੋਂ ਵੱਧ ਬਚਾਓ, ਉਹਨੂੰ ਆਪਣੇ ਕੰਮ 'ਚ ਲਗਾਓ। ਅਤੇ ਸਰ ਹੁਣ ਅਸੀਂ ਗੱਲ ਕਰੀਏ ਤਾਂ ਅਸੀਂ ਜੇ ਤੁਹਾਨੂੰ ਤਾਂ ਤੁਹਾਡੇ ਟੀਚਰਸ ਅੱਛੇ ਮਿਲ ਗਏ, ਤੁਸੀਂ ਉਸ ਪਾਸੇ ਪੇਂਟਿੰਗ ਦੇ ਰਾਹ 'ਤੇ ਤੁਰ ਪਏ, ਲੇਕਿਨ ਅੱਜ ਕੱਲ੍ਹ ਇਹ ਹੁੰਦਾ, ਪਹਿਲੇ ਜ਼ਮਾਨੇ ਤੋਂ ਇਹੀ ਹੁੰਦਾ ਆਇਆ ਕਿ ਬੱਚੇ ਨੂੰ ਅਸੀਂ ਕਹਿੰਦੇ ਹਾਂ ਤੁਸੀਂ ਸਾਇੰਸ ਵੱਲ ਜਾਓ, ਮੈਥ ਵੱਲ ਜਾਓ, ਕਿਉਂਕਿ ਇਹੀ ਸਬਜੈਕਟਸ ਅੱਗੇ ਜਾ ਕੇ ਤੁਹਾਡੀ ਰੋਜ਼ੀ ਰੋਟੀ ਦਾ ਸਾਧਨ ਬਣਨਗੇ। ਹਾਂਜੀ, ਬਹੁਤ ਘੱਟ ਹੁੰਦਾ ਕਿ ਟੀਚਰਸ ਬੱਚੇ ਨੂੰ ਇਹ ਕਹਿਣ ਕਿ ਤੁਸੀਂ ਫਾਈਨ ਆਰਟਸ ਵੱਲ ਤੁਰੋ, ਅਤੇ ਇਸ ਚੀਜ਼ ਨੂੰ ਕਿੱਦਾਂ ਬਦਲਿਆ ਜਾ ਸਕਦਾ ਹੈ, ਕੀ ਪ੍ਰੋਬਲਮ? ਇਹ ਦਰਅਸਲ ਸਾਡੇ ਨਾ ਜਿਹੜੀ ਆ ਸਮੱਸਿਆ ਸ਼ੁਰੂ 'ਚ ਜਿਹੜੀ ਆ ਉਹਨਾਂ ਲੋਕਾਂ ਨੂੰ ਜ਼ਿਆਦਾ ਆਉਂਦੀ ਆ ਜਿਨ੍ਹਾਂ ਨੂੰ ਇਸ ਬਾਰੇ ਗਿਆਨ ਨਹੀਂ ਹੈ। ਜਦੋਂ ਅਸਲ ਵਿੱਚ ਕੀ ਹੈ ਕਿ ਹੁਣ ਜਿਸ ਤਰ੍ਹਾਂ ਦੁਨੀਆ ਬਦਲੀ ਆ, ਜਾਂ ਤੁਸੀਂ ਮੈਂ ਤਾਂ ਇਹ ਕਹੂੰਗਾ ਕਿ ਆਉਣ ਵਾਲਾ ਜ਼ਮਾਨਾ ਜਿਹੜਾ ਅਸਲੀ ਆਰਟਿਸਟਾਂ ਦਾ ਸ਼ੁਰੂ ਹੋਇਆ ਜਦੋਂ ਆਹ 3D ਐਨੀਮੇਸ਼ਨ ਸ਼ੁਰੂ ਹੋਈਆਂ ਨੇ। ਆਪਾਂ ਜ਼ਰੂਰੀ ਨਹੀਂ ਆਪਾਂ ਪੇਂਟਿੰਗ ਨੂੰ ਆਪਾਂ ਆਪਣਿਆਂ ਨੂੰ ਸੀਮਤ ਰੱਖੇ ਗਏ ਸੀ ਕੈਨਵਸ ਤੱਕ, ਅਗਰ ਉਹ ਆਰਟਿਸਟ ਆ, ਅਗਰ ਉਹ 3D ਐਨੀਮੇਸ਼ਨ ਵੀ ਬਣਾ ਰਿਹਾ ਤਾਂ ਉਹ ਵੀ ਆਰਟਿਸਟ ਹੈ, ਕਿਉਂਕਿ ਆਰਟਿਸਟ ਨੇ ਆਪਣਾ ਹਥਿਆਰ ਬਦਲਿਆ, ਟੂਲ ਚੇਂਜ ਕੀਤਾ। ਇਸ ਤਰ੍ਹਾਂ ਜਿਹੜੇ ਆਰਟਿਸਟ ਨੇ ਉਹਨਾਂ ਨੂੰ ਤਾਂ ਰੋਜ਼ੀ ਰੋਟੀ ਦਾ ਕੋਈ ਮਸਲਾ ਹੀ ਨਹੀਂ ਅਸਲ 'ਚ, ਲੇਕਿਨ ਸਮੱਸਿਆ ਕੀ ਹੈ ਕਿ ਸਾਨੂੰ ਉਸ ਟਰੈਕ 'ਤੇ ਚੜ੍ਹਨ ਵਾਸਤੇ
ਅਗਰ ਸਾਡੇ ਸਕੂਲਾਂ ਨੂੰ ਇਹ ਚਾਹੀਦਾ ਕਿ ਅਗਰ ਫਾਈਨ ਆਰਟ ਸਬਜੈਕਟ ਨੂੰ ਨਾਲ ਚਲਾਉਂਦੇ ਰਹਿਣਗੇ, ਬੱਚਾ ਖੁਦ ਤੈਅ ਕਰੇਗਾ ਅੱਗੇ ਜਾ ਕੇ ਕਿ ਮੈਂ ਕਰਨਾ। ਜਿਸ ਤਰ੍ਹਾਂ ਤੁਸੀਂ ਮੇਰੇ ਨਾਲ ਸਵਾਲ ਕੀਤਾ ਕਿ ਜਿਹੜੀ ਤੁਹਾਡੀ ਪੇਂਟਿੰਗ ਹੈ ਇਹਦੇ ਵਿੱਚ ਫਿਗਰੇਟਿਵ ਕੰਮ ਜਿਹੜਾ ਉਹ ਜ਼ਿਆਦਾ ਤੁਸੀਂ ਕਰਦੇ ਹੋ, ਦੇਖੋ ਫਿਗਰੇਟਿਵ ਕੰਮ ਜਿਹੜਾ ਹੁੰਦਾ ਨਾ, ਐਕਚੁਲੀ ਇਹ ਸਭ ਤੋਂ ਜਿਹੜੇ ਪੇਂਟਿੰਗ ਕਰਨ ਵਾਲੇ ਬੰਦੇ ਆ ਉਹਨਾਂ ਨੂੰ ਇਹ ਸਮਝ ਹੁੰਦੀ ਹੈ ਕਿ ਜਦੋਂ ਤੁਸੀਂ ਕਿਸੇ ਫਿਗਰ ਨੂੰ ਬਣਾਉਂਦੇ ਹੋ ਤਾਂ ਉਹਦੇ ਵਿੱਚ ਸਭ ਤੋਂ ਔਖਾ ਪਲ ਉਹ ਹੁੰਦਾ ਕਿ ਜਦੋਂ ਤੁਸੀਂ ਡਰਾਇੰਗ ਨੂੰ ਪੂਰਾ ਬਣਾ ਕੇ ਉਹਨੂੰ ਮੇਨਟੇਨ ਕਰਦੇ ਹੋ, ਕਿਉਂਕਿ ਫਿਗਰ ਦੇ ਵਿੱਚ ਗਲਤੀ ਦਾ ਮਤਲਬ ਆ ਗਲਤੀ, ਕਿਉਂਕਿ ਉਹ ਪ੍ਰਪੋਰਸ਼ਨ ਦਾ ਸਾਨੂੰ ਬਹੁਤ ਧਿਆਨ ਰੱਖਣਾ ਪੈਂਦਾ ਕਿ ਤੁਸੀਂ ਇੱਕ ਪਹਿਲਾਂ ਆਮ ਸਿੰਪਲੀ ਤੁਸੀਂ ਕੋਈ ਚੀਜ਼ ਬਣਾਉਂਦੇ ਹੋ, ਕੋਈ ਵੂਮੈਨ ਦੀ ਫੋਟੋ ਬਣਾਉਂਦੇ ਹੋ, ਦੇਖਦੇ ਹੋ ਇੱਕ ਵੂਮੈਨ ਨੂੰ ਤੁਸੀਂ ਪ੍ਰਪੋਰਸ਼ਨਲੀ, ਇਹ ਫੇਸ ਆ, ਇਹ ਲਿਪਸ ਆ, ਸਾਰਾ ਤੁਸੀਂ ਬਣਾਤਾ, ਇੱਕ ਹੁੰਦਾ ਕਿ ਤੁਸੀਂ ਉਹਦੇ ਵਿੱਚ ਉਹ ਚੀਜ਼ ਪੈਦਾ ਕਰਦੇ ਜਿਹਦੇ 'ਚ ਆ ਕੇ ਕਹਿ ਸਕਦੇ ਹਾਂ ਵੀ ਇੱਕ ਬੰਦਾ ਕਹਿੰਦਾ ਵੀ ਹਾਂ ਇਹ ਬੜੀ ਖੂਬਸੂਰਤ ਹੈ। ਅੱਖਾਂ ਤਾਂ ਅੱਖਾਂ ਹੀ ਹੁੰਦੀਆਂ ਨੇ ਲੇਕਿਨ ਖੂਬਸੂਰਤ ਹੁੰਦੀਆਂ ਨੇ, ਕਿਉਂ ਹੁੰਦੀਆਂ ਨੇ ਇਹ ਬਣਾਉਣ ਵਾਸਤੇ ਤੁਹਾਨੂੰ ਉਸ ਲੈਵਲ ਤੱਕ ਦੀ ਸਟੱਡੀ ਕਰਨੀ ਪੈਂਦੀ ਹੈ ਕਿ ਇੱਕ ਖੂਬਸੂਰਤ ਅਤੇ ਇੱਕ ਆਮ ਅੱਖ ਦਾ ਫਰਕ ਕੀ ਹੁੰਦਾ। ਜਦੋਂ ਤੁਸੀਂ ਉਸ ਚੀਜ਼ਾਂ ਨੂੰ ਬਣਾਉਣਾ ਸ਼ੁਰੂ ਕਰਦੇ ਹੋ ਜੀ, ਤੁਸੀਂ ਕਹਿੰਦੇ ਡਰਾਇੰਗ ਦੀਆਂ ਗਲਤੀਆਂ, ਸੋ ਜਿਹੜੀ ਫਿਗਰੇਟਿਵ ਹੈ 'ਚ ਮੇਰਾ ਜ਼ੋਰ ਜ਼ਿਆਦਾ ਲੱਗਦਾ ਹੁੰਦਾ ਸੀ। ਮੈਨੂੰ ਹਮੇਸ਼ਾ ਇੱਦਾਂ ਲੱਗਦਾ ਹੁੰਦਾ ਕਿ ਪੇਂਟਿੰਗ ਜਿੱਥੇ ਜ਼ਿਆਦਾ ਜ਼ੋਰ ਲੱਗੇ ਉਹ ਮੈਂ ਕਰਨੀ ਆ, ਮੇਰੀ ਆਪਣੀ ਇੱਕ ਥੋੜ੍ਹੀ ਜਿਹੀ ਮਾਨਸਿਕ ਜਿੱਦ ਵੀ ਹੁੰਦੀ ਹੈ ਕਿ ਜਿਹੜਾ ਕੰਮ ਮੈਨੂੰ ਜਿੰਨਾ ਔਖਾ ਲੱਗਦਾ ਮੈਂ ਉਹਨੂੰ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰਦਾ, ਸੌਖਾ ਕੰਮ ਮੈਨੂੰ ਲੱਗਦਾ ਇਹ ਤਾਂ ਮੈਂ ਕਰ ਹੀ ਲਿਆ, ਮੈਂ ਕੀ ਅੱਗੇ ਕਰਾਂਗਾ। ਲੇਕਿਨ ਜਿਹੜੇ ਸਧਾਰਨ ਜਿਸ ਤਰ੍ਹਾਂ ਤੁਸੀਂ ਚਿਹਰੇ ਬਣਾਉਂਦੇ ਹੋ, ਸਧਾਰਨ ਪੇਂਟਿੰਗਾਂ ਕਰਦੇ ਹੋ, ਲੈਂਡਸਕੇਪ ਕਰਦੇ ਹੋ, ਆਮ ਪੋਰਟਰੇਟ ਕਰਦੇ ਹੋ, ਉਹਦੇ ਵਿੱਚ ਤੁਹਾਡੀ ਇੰਨੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਤੁਸੀਂ ਕੁਛ ਵੀ ਬਣਾ ਰਹੇ ਹੋ ਥੋੜ੍ਹਾ ਬਹੁਤ ਉੱਪਰ ਨੀਚੇ ਹੋ ਗਿਆ ਤੁਸੀਂ ਚਲਾ ਲੈਂਦੇ ਹੋ। ਲੇਕਿਨ ਜਿਹੜਾ ਮਾਡਰਨ ਆਰਟ ਆ, ਜਿਹੜਾ ਅਬਸਟ੍ਰੈਕਸ਼ਨ ਅਸੀਂ ਕਹਿ ਦਈਏ, ਅਬਸਟ੍ਰੈਕਸ਼ਨ ਦੇ ਵਿੱਚ ਕੀ ਹੈ, ਜਦੋਂ ਅਸੀਂ ਲੋਕ ਪੇਂਟਿੰਗ ਕਰਨੀ ਸ਼ੁਰੂ ਕਰਦੇ ਹਾਂ ਪਹਿਲਾਂ ਅਸੀਂ ਰੀਅਲਿਸਟਿਕ ਤੋਂ ਸ਼ੁਰੂ ਕਰਦੇ ਹਾਂ, ਜਿਹਨੂੰ ਅਸੀਂ ਰੀਅਲਿਜ਼ਮ ਕਹਿ ਦਈਏ, ਡਰਾਇੰਗ ਦੀਆਂ ਪੂਰੀਆਂ ਸਾਡੀਆਂ ਹੁੰਦੀਆਂ ਨੇ, ਕੰਡੀਸ਼ਨ ਹੁੰਦੀ ਆ ਵੀ ਪ੍ਰਪੋਰਸ਼ਨੇਟਲੀ ਡਰਾਇੰਗ ਇੱਦਾਂ ਹੋਊਗੀ, ਹਰ ਚੀਜ਼ ਦੀ ਇੱਕ ਮਾਪ ਤੋਲ, ਪਰਸਪੈਕਟਿਵ, ਉਹਦਾ ਲਾਈਟ, ਉਹਦੇ ਸ਼ੇਡ, ਅਸਮਾਨ ਦਾ ਰੰਗ ਨੀਲਾ ਹੋਊਗਾ, ਪਾਣੀ ਦਾ ਰੰਗ ਨੀਲਾ ਹੋਊਗਾ, ਪੱਤੇ ਹਰੇ ਹੋਣਗੇ, ਇਹ ਸਾਰੀਆਂ ਚੀਜ਼ਾਂ ਸਾਨੂੰ ਪਤਾ ਹੁੰਦੀਆਂ। ਫਿਰ ਅਸੀਂ ਜਾਂਦੇ ਹਾਂ ਉਸ ਤੋਂ ਬਾਅਦ ਇੱਕ ਐਸੀ ਦੁਨੀਆ 'ਚ ਜਾਂਦੇ ਹਾਂ ਜਿੱਥੇ ਅਸੀਂ ਕਹਿੰਦੇ ਹਾਂ ਕਿ ਨਹੀਂ ਮੈਂ ਆਪਣੀ ਕੋਈ ਗੱਲ ਕਹਿਣਾ ਚਾਹੁੰਦਾ, ਜਿਸ ਤਰ੍ਹਾਂ ਮੈਂ ਕਹਿੰਦਾ ਵੀ ਇਸ ਵੇਲੇ ਮੇਰੇ ਮਨ 'ਚ ਕੀ ਚੱਲਦਾ, ਮੈਂ ਇਹਨੂੰ ਕਿਸ ਤਰ੍ਹਾਂ ਪੇਂਟ ਕਰਾਂ, ਕਿਸ ਤਰ੍ਹਾਂ ਰਿਫਲੈਕਟ ਕਿੱਦਾਂ ਕਰਾਂ। ਉੱਥੇ ਆ ਕੇ ਸਾਡਾ ਜਿਹੜਾ ਮਾਡਰਨਿਜ਼ਮ ਹੈ, ਸਾਡਾ ਮਾਡਰਨ ਆਰਟ ਹੈ ਜਿਹੜਾ, ਸਾਡਾ ਫਾਈਨ ਆਰਟ ਦੇ ਵਿੱਚ ਇਹ ਸਾਡਾ ਬਹੁਤ ਸਾਥ ਦਿੰਦਾ। ਹੁਣ ਮੇਰਾ ਮਨ ਹੈ, ਮੇਰਾ ਮਨ ਵਿੱਚ ਕਈ ਵਾਰ ਮੈਂ ਸੋਚਦਾ ਕਿ ਆਪਾਂ ਕੋਈ ਚੀਜ਼ ਨੂੰ ਜਦੋਂ ਵੇਖਦੇ ਹਾਂ ਅਸੀਂ ਕਹਿੰਦੇ ਹਾਂ ਕਿ ਵੀ ਮੈਂ ਤਾਂ ਬਾਗੋ ਬਾਗ ਹੋ ਗਿਆ। ਹੁਣ ਬਾਗੋ ਬਾਗ ਹੋ ਗਿਆ ਬੋਲਿਆ ਤਾਂ ਜਾਂਦਾ, ਲੇਕਿਨ ਉਸਨੂੰ ਰਿਫਲੈਕਟ ਕਿੱਦਾਂ ਕਰੀਏ। ਅਸੀਂ ਉਸ ਨੂੰ ਮਾਡਰਨ ਪੇਂਟਿੰਗ ਦੇ ਵਿੱਚ ਜਿੱਥੇ ਤੁਸੀਂ ਪੂਰਾ ਆਜ਼ਾਦ ਹੁੰਦੇ ਹੋ, ਤੁਸੀਂ ਜਦ ਕੰਮ ਕਰਦੇ ਹੋ ਕਿ ਜਿਹਦੇ ਵਿੱਚ ਤੁਸੀਂ ਅਸਮਾਨ ਦਾ ਰੰਗ ਲਾਲ ਵੀ ਕਰ ਸਕਦੇ ਹੋ, ਤੁਸੀਂ ਜਿਹੜੇ ਆਦਮੀ ਬਣਾ ਰਹੇ ਹੋ, ਜ਼ਰੂਰੀ ਨਹੀਂ ਜਿਸ ਤਰ੍ਹਾਂ ਮੈਂ ਆਹ ਇੱਕ ਬਣਾਈ, ਇਹਦੇ 'ਚ ਕੀ ਹੈ ਇਸ ਪੇਂਟਿੰਗ 'ਚ ਸਿੰਪਲ ਕਿ ਮੈਨੂੰ ਇੱਕ ਜੋ ਸਾਡੇ ਪੰਜਾਬ ਦਾ ਜਿਹੜਾ ਸਾਡਾ ਕਲਚਰ ਆ ਉਹਦੇ ਵਿੱਚ ਮੈਨੂੰ ਰੰਗ ਇੰਨੇ ਅੱਛੇ ਰਿਫਲੈਕਟ ਕਰਦੇ ਨਜ਼ਰ ਆਉਂਦੇ ਆ, ਜਦੋਂ ਢੋਲ ਵੱਜਦਾ ਉਹਦੀ ਬੀਟ, ਉਹਦੇ ਰੰਗ, ਉਹਨਾਂ ਦੀਆਂ ਫਸਲਾਂ, ਉਹਨਾਂ ਦੇ ਚਿਹਰੇ, ਉਹਨਾਂ ਦਾ ਜਿਹੜਾ ਪੋਜ਼ਿਟਿਵ ਸੁਭਾਅ ਸਾਡਾ ਪੰਜਾਬੀਆਂ ਦਾ, ਉਹ ਮੈਨੂੰ ਬੜਾ ਖੁਸ਼ੀ ਦਿੰਦਾ ਕਈ ਵਾਰੀ ਕਿ ਸਾਡੇ ਪੰਜਾਬੀ ਘੱਟੋ ਘੱਟ ਪੋਜ਼ਿਟਿਵ ਨੇ। ਸੋ ਜਦੋਂ ਮੈਂ ਪੇਂਟਿੰਗ ਬਣਾ ਰਿਹਾ ਸੀ ਤਾਂ ਇਹਦੇ ਵਿੱਚ ਮੈਂ ਚਿਹਰੇ ਨਹੀਂ ਬਣਾਏ, ਅੰਦਰ ਉਹਦੇ ਅੱਖਾਂ ਨਹੀਂ ਬਣਾਈਆਂ, ਇਸ ਤਰ੍ਹਾਂ ਇਹਦੇ ਵੀ ਅੱਖ ਨਹੀਂ ਬਣਾਏ, ਮੈਂ ਜ਼ਰੂਰੀ ਨਹੀਂ ਸਮਝਿਆ। ਮੈਂ ਸਿੰਪਲ ਉਹਦੇ ਜੋ ਰੰਗਾਂ ਦੀ ਇੱਕ ਭਾਸ਼ਾ ਹੁੰਦੀ ਹੈ ਜਿਹਦੇ 'ਚ ਮੈਂ ਰੰਗ ਪੂਰੇ ਸਿਰਫ ਰੰਗ ਫੜੇ, ਅਸਮਾਨ ਦਾ ਰੰਗ ਪੀਲਾ ਲੈ ਲਿਆ, ਕਿਉਂਕਿ ਸਾਡੇ ਫਸਲਾਂ ਜਦੋਂ ਪੀਲੀਆਂ ਹੁੰਦੀਆਂ ਨੇ, ਕਣਕਾਂ ਪੂਰੀਆਂ ਪੱਕ ਜਾਂਦੀਆਂ ਨੇ, ਤਾਂ ਮੈਨੂੰ ਇੱਦਾਂ ਲੱਗਦਾ ਸਾਰਾ ਕੁਛ ਪੀਲਾ ਹੋ ਗਿਆ, ਸੋਨੇ ਰੰਗਾ ਹੋ ਗਿਆ। ਹੁਣ ਜੇ ਮੈਂ ਇਹਦੇ ਚਿਹਰੇ ਬਣਾਉਣ ਲੱਗ ਪਵਾਂ ਤਾਂ ਚਿਹਰਿਆਂ ਵਿੱਚ ਕੀ ਹੋ ਗਿਆ ਕਿ ਮੈਂ ਸਿਰਫ ਡਰਾਇੰਗ ਬਣਾ ਰਿਹਾ। ਮੈਂ ਅਸਲ 'ਚ ਕਰਨਾ ਕੀ ਚਾਹੁੰਦਾ, ਮਾਡਰਨ ਦੇ ਵਿੱਚ ਅਸੀਂ ਅਬਸਟ੍ਰੈਕਸ਼ਨ ਜਿਹਾ ਜਾਂਦੇ ਹਾਂ, ਉੱਥੇ ਅਸੀਂ ਮੇਰੀ ਫਸਟ ਪ੍ਰੈਫਰੈਂਸ ਕੀ ਹੈ, ਮੈਂ ਰੰਗ, ਸੈਕਿੰਡ ਕੀ ਹੈ, ਫਿਰ ਅੱਗੇ ਜਾ ਕੇ ਉਹਦੇ ਲਾਸਟ ਜਾ ਕੇ ਡਰਾਇੰਗ, ਫਿਰ ਉਸ ਤੋਂ ਬਾਅਦ ਜਾ ਕੇ ਲਾਈਟ ਐਂਡ ਸ਼ੇਡ। ਇਹ 'ਚ ਇਸ ਤਰ੍ਹਾਂ ਦਾ ਕੋਈ ਰੋਲ ਨਹੀਂ ਹੈ, ਸਿੰਪਲ ਸਿੰਪਲ ਰੰਗ, ਇਹਨੂੰ ਅਸੀਂ ਅਬਸਟ੍ਰੈਕਸ਼ਨ ਦੇ ਵਿੱਚ ਅਸੀਂ ਇੰਨੀ ਖੁੱਲ੍ਹ ਲੈ ਲੈਂਦੇ ਹਾਂ ਵੀ ਜਦੋਂ ਤੁਸੀਂ ਮਾਡਰਨ ਕੰਮ ਕਰਨਾ, ਤੁਸੀਂ ਆਪਣੀ ਜੋ ਗੱਲ ਕਹਿਣਾ ਚਾਹੁੰਦੇ ਹੋ ਉਹਦੇ 'ਚ ਤੁਹਾਨੂੰ ਜ਼ਰੂਰੀ ਨਹੀਂ ਹੈ ਤੁਸੀਂ ਡਰਾਇੰਗ ਦਾ ਧਿਆਨ ਰੱਖੋ, ਜ਼ਰੂਰੀ ਨਹੀਂ ਤੁਸੀਂ ਕਿਸੇ ਚੀਜ਼ ਦਾ ਇੱਕ ਪ੍ਰਪੋਰਸ਼ਨ ਰੱਖੋ। ਤੁਹਾਡੀ ਜੋ ਗੱਲ ਕਹਿਣਾ ਚਾਹੁੰਦੇ ਹੋ ਉਹ ਕੰਪਲੀਟ ਹੋਣੀ ਚਾਹੀਦੀ ਆ, ਤੁਸੀਂ ਜੋ ਕਹਿਣਾ ਚਾਹੁੰਦੇ ਹੋ ਉਹ ਤੁਹਾਡਾ ਵਿਸ਼ੇ 'ਤੇ ਤੁਸੀਂ ਆਪਣੇ ਮਨ 'ਚ ਜੋ ਸੋਚ ਰਹੇ ਹੋ ਉਹ ਰਿਫਲੈਕਟ ਕਰਨਾ ਚਾਹੀਦਾ।